ਮਾੜਾ ਮੁੱਦੇ ਰੱਖੇ ਹੋਏ ਨੇ ਜੀ ਆਪ ਨਹੀਂ ਕੰਮ ਕਰਦੇ ਨਹੀਂ ਪਟਵਾਰ ਕਰਦੇ ਨਹੀਂ ਨਾਲੇ ਬੰਦੇ ਆਪ ਰੱਖੇ ਨੇ ਜੀ ਤੁਸੀਂ ਮੇਰੇ ਦਫ਼ਤਰ ਦੇ ਬਾਹਰ ਰਿਪੋਰਟ ਕਰੋ ਤੁਸੀਂ ਪਟਵਾਰੀ ਨਹੀਂ ਸ਼ਿਫਟ ਕਰਦੇ ਮੇਰੇ ਦਫ਼ਤਰ ਦੇ ਬਾਹਰ ਰੱਖੋ ਪੀ ਐਨ ਆਰ ਦਾ ਠੀਕ ਹੈ ਕਿਉਂ ਖਰਾਬ ਕਰਦੇ ਹੋ ਲੋਕਾਂ ਨੂੰ ਕਿਉਂ ਖੱਜਲ ਖਵਾਰ ਕਰਦੇ ਹੋ ਨਹੀਂ ਮੈਮ ਪਤਾ ਕੀ ਇਹਦੇ ਵਿੱਚ ਜਲਾਲਾਬਾਦ ਦਾ ਸਰਕਲ ਇੱਕ ਬਹੁਤ ਜ਼ਿਆਦਾ ਹੈਵੀ ਹੈ ਬਹੁਤ ਜ਼ਿਆਦਾ ਨਹੀਂ ਮੈਮ ਜਿੰਨਾ ਪੋਸੀਬਲ ਹੁੰਦਾ ਨਹੀਂ ਮੈਮ ਜਿੰਨਾ ਪੋਸੀਬਿਲਿਟੀ ਹੈਗੀ ਹੈ ਕਿਉਂਕਿ ਇਹਦੇ ਚੈੱਕ ਤਾਂ ਟੈਕਸ ਐਂਟਰੀਆਂ ਦੀ ਬਹੁਤ ਜ਼ਿਆਦਾ ਦਿੱਕਤ ਹੈ ਜਿਹਦੇ ਕਰਕੇ ਕਈ ਤਰ੍ਹਾਂ ਇੰਤਕਾਲ ਨਹੀਂ ਐਂਟਰੀਆਂ ਨਹੀਂ ਪੈਂਦੀਆਂ ਉਹਨਾਂ ਦੀਆਂ ਹੁਣ 10 ਦਿਨ ਪਹਿਲਾਂ ਅਸੀਂ ਵੀ ਕੋਈ ਕੰਮ ਸੀ ਫੋਨ ਕੀਤਾ ਸੀ ਇਹਨਾਂ ਦਾ ਸਵਿਚ ਆਫ ਹੀ ਹੋਣਾ ਜੇ ਬੈਲ ਜਾਂਦੀ ਤਾਂ ਚੱਕਦੇ ਨਹੀਂ ਜੀ ਫੋਨ ਦਫ਼ਤਰ ਜੇਕਰ ਇੱਥੇ ਜਾਈਏ ਤਹਿਸੀਲ ਦੇ ਵਿੱਚ ਤਾਂ ਕਹਿੰਦੇ ਪਟਵਾਰੀ ਸਾਹਿਬ ਇੱਥੇ ਬੈਠਦੇ ਹੀ ਨਹੀਂ ਪਹਿਲਾਂ ਇਹਨਾਂ ਨੂੰ ਪੁੱਛੋ ਵੀ ਇਹਨਾਂ ਦੇ ਦਫ਼ਤਰ ਕਿੱਥੇ ਕਿੱਥੇ ਨੇ ਜੀ ਸਾਈਡ ਤੇ ਬੈਠਦੇ ਨੇ ਜਿੱਥੇ ਪੈਸੇ ਲੈਣੇ ਹੁਣ ਬੰਦੇ ਬਿਠਾ ਦੇ ਜੀ ਉੱਤੇ ਆਪਾਂ ਹੁਣ ਚੱਲ ਰਹੇ ਨੇ ਪਟਵਾਰ ਖਾਨੇ ਜੇ ਕੋਈ ਪਟਵਾਰੀ ਬੈਠਾ ਹੋਵੇ ਜੀ ਇੰਤਕਾਲ ਕਿੰਨੇ ਸਾਲ ਤੋਂ ਚੱਲ ਰਿਹਾ ਮੈਂ ਉਹਨਾਂ ਨੂੰ ਬੜੀ ਵਾਰੀ ਫੋਨ ਕੀਤਾ ਫੋਨ ਨਹੀਂ ਸੀਗਾ ਅਗਲੇ 15 ਮਿੰਟ ਚ ਇੰਤਕਾਲ ਚੜਿਆ ਹੋਣਾ ਚਾਹੀਦਾ ਕੋਈ ਨਹੀਂ ਅਗਰ ਸਹੀ ਹੈ ਤਾਂ ਹਾਂਜੀ ਹਾਂਜੀ ਮੈਂ ਦੇਖ ਰਿਹਾ ਪਰ ਤੁਹਾਡੇ ਕੋਲ ਇੰਤਕਾਲ ਪੈਂਡਿੰਗ ਕਿੰਨੇ ਪਏ ਮੈਨੂੰ 6 ਮਹੀਨੇ ਹੋਏ ਪਹਿਲਾਂ ਕੈਂਪ ਲੱਗਿਆ ਸੀ ਫਰਵਰੀ ਵਿੱਚ ਉਦੋਂ ਦਾ ਮੈਂ ਗੁੜੀ ਜਾਂਦਾ ਵਿੱਚ ਔਰ ਮੇਰਾ ਜੈਨੂਅਨ ਕੰਮ ਨਹੀਂ ਪਿਛਲੀ ਜਮ੍ਹਾਂਬੰਦੀ ਮੇਰੇ ਨਕਲਾਂ ਮਿਲੀਆਂ ਤੇ ਓਕੇ ਨੇ ਨਵੀਂ ਵਿੱਚ ਆ ਕੇ ਕਹਿੰਦੇ ਜੀ ਉਹ ਮਿਸ ਹੋ ਗਈ ਪਿਛਲੇ ਪਟਵਾਰੀ ਤੋਂ ਤੇ ਕਾਰਵਾਈ ਕਰੋ ਜਿਹੜਾ ਮਿਸ ਕਰ ਗਿਆ ਇੰਨੇ ਮੇਰੇ ਹਟਾਉਣਾ ਜਾਣਾ ਕੇਸ ਨੇ ਜਲਾਲਾਬਾਦ ਦੇ ਜਿਨ੍ਹਾਂ ਦੇ ਮਿਸ ਹੋਏ ਨਵੇਂ ਇੰਤਕਾਲ ਵਿੱਚ ਨਵੀਂ ਜਮ੍ਹਾਂਬੰਦੀ ਨਾ ਹੀ ਨਹੀਂ ਆਏ ਚੱਕੇ ਮੈਡਮ ਮੁੱਦੇ ਰੱਖੇ ਹੋਏ ਨੇ ਜੀ ਆਪ ਨਹੀਂ ਕੰਮ ਕਰਦੇ ਨਹੀਂ ਮੈਮ ਪਤਾ ਕੀ ਇਹਦੇ ਵਿੱਚ ਜਲਾਲਾਬਾਦ ਦਾ ਸਰਕਲ ਇੱਕ ਬਹੁਤ ਜ਼ਿਆਦਾ ਹੈਵੀ ਹੈ ਬਹੁਤ ਜ਼ਿਆਦਾ ਨਹੀਂ ਮੈਮ ਜਿੰਨਾ ਪੋਸੀਬਲ ਹੁੰਦਾ ਨਹੀਂ ਮੈਮ ਜਿੰਨਾ ਪੋਸੀਬਿਲਿਟੀ ਹੈਗੀ ਹੈ ਕਿਉਂਕਿ ਇਹਦੇ ਚੈੱਕ ਤਾਂ ਟੈਕਸ ਐਂਟਰੀਆਂ ਦੀ ਬਹੁਤ ਜ਼ਿਆਦਾ ਦਿੱਕਤ ਹੈ ਜਿਹਦੇ ਕਰਕੇ ਕਈ ਤਰ੍ਹਾਂ ਇੰਤਕਾਲ ਨਹੀਂ ਐਂਟਰੀਆਂ ਨਹੀਂ ਪੈਂਦੀਆਂ ਉਹਨਾਂ ਦੀਆਂ ਸਾਡੇ ਲੋਕ ਆਉਂਦੇ ਜੀ ਦੱਸਦੇ ਆ ਜੀ ਲੇਕਿਨ ਇਹਨਾਂ ਨੂੰ ਫੋਨ ਜਦੋਂ ਕਰੀਦਾ ਉਸ ਤੋਂ ਬਾਅਦ ਵੀ ਨਹੀਂ ਕੋਈ ਫਿਰ ਵੀ ਖੱਜਲ ਖੁਆਰੀ ਜੇ ਤਾਂ 5000 ਦੇ ਤਾ ਜੀ ਤੱਕ ਹੋ ਗਿਆ ਜੀ ਮੈਂ ਵਿਦਨ ਰਿਟਰਨ ਕੰਪਲੀਟਾ ਦੇ ਆਵਾਂ ਜੀ ਇਹਨਾਂ ਨੰਬਰ ਹਮੇਸ਼ਾ ਸਵਿਚ ਆਫ ਹੁੰਦਾ ਜੀ ਹੁਣ 10 ਦਿਨ ਪਹਿਲਾਂ ਫੋਨ ਕੀਤਾ ਗਿਆ ਸੀ ਕੰਮ ਸੀਗਾ ਇਹਨਾਂ ਨੇ ਅੱਗੇ ਬੰਦੇ ਹੋਰ ਰੱਖੇ ਇਹਨਾਂ ਦੇ ਨਾ ਬੰਦੇ ਹੋਰ ਰੱਖੇ ਜੀ ਹਾਂ ਤਾਂ ਬੈਠਦੇ ਨਹੀਂ ਲਿਖ ਕੇ ਦੋ ਹੁਣ 10 ਦਿਨ ਪਹਿਲਾਂ ਅਸੀਂ ਵੀ ਕੋਈ ਕੰਮ ਸੀ ਫੋਨ ਕੀਤਾ ਸੀ ਇਹਨਾਂ ਦਾ ਸਵਿਚ ਆਫ ਹੀ ਹੋਣਾ ਜੇ ਬੈਲ ਜਾਂਦੀ ਤਾਂ ਚੱਕਦੇ ਨਹੀਂ ਜੀ ਫੋਨ ਦਫ਼ਤਰ ਜੇਕਰ ਇੱਥੇ ਜਾਈਏ ਤਹਿਸੀਲ ਦੇ ਵਿੱਚ ਤਾਂ ਕਹਿੰਦੇ ਪਟਵਾਰੀ ਸਾਹਿਬ ਇੱਥੇ ਬੈਠਦੇ ਨਹੀਂ ਪਹਿਲਾਂ ਇਹਨਾਂ ਨੂੰ ਪੁੱਛੋ ਵੀ ਇਹਨਾਂ ਦੇ ਦਫ਼ਤਰ ਕਿੱਥੇ ਕਿੱਥੇ ਨੇ ਜੀ ਸਾਈਡ ਤੇ ਬੈਠਦੇ ਨੇ ਜਿੱਥੇ ਪੈਸੇ ਲੈਣੇ ਹੁਣ ਬੰਦੇ ਬਿਠਾ ਦੇ ਜੀ ਉੱਤੇ ਆਪਾਂ ਹੁਣ ਚੱਲਦੇ ਰਹੇ ਨੇ ਪਟਵਾਰ ਖਾਨੇ ਜੇ ਕੋਈ ਪਟਵਾਰੀ ਬੈਠਾ ਹੋਵੇ ਜੀ ਇੰਤਕਾਲ ਕਿੰਨੇ ਸਾਲ ਤੋਂ ਚੱਲ ਰਿਹਾ ਮੈਂ ਉਹਨਾਂ ਨੂੰ ਬੜੀ ਵਾਰੀ ਫੋਨ ਕੀਤਾ ਫੋਨ ਨਹੀਂ ਸੀਗਾ ਅਗਲੇ 15 ਮਿੰਟ ਚ ਇੰਤਕਾਲ ਚੜਿਆ ਹੋਣਾ ਚਾਹੀਦਾ ਕੋਈ ਨਹੀਂ ਅਗਰ ਸਹੀ ਹੈ ਤਾਂ ਹਾਂਜੀ ਹਾਂਜੀ ਮੈਂ ਦੇਖ ਰਿਹਾ ਪਰ ਤੁਹਾਡੇ ਕੋਲ ਇੰਤਕਾਲ ਪੈਂਡਿੰਗ ਕਿੰਨੇ ਪਏ ਚੈੱਕ ਕਰਿਆ ਕਰੋ ਤੁਸੀਂ ਸਾਰੇ ਕੰਪਲੇਂਟ ਸਰ ਜੀ
ਨਵੇਂ ਇੰਤਕਾਲ ਦੇ ਨਵੀਂ ਜਮਾਬੰਦੀ ਨਾ ਹੀ ਨਹੀਂ ਆਏ ਚੱਕੇ।